मैं टारी रहने वाला मैं 5 मार्च में ऑपरेशन कराया था तो 6 महीने हो चले मेरा 18 किलो भाव घटा खाण पीण की कोई प्रॉब्लम नहीं खा घट होता पी ज़्यादा होया समा साढ़े कोल बाकी मैं भी यहाँ पैंटा आके टाइट कराइया मुड़ के इतने मेरे अगे कमीजा डबल एक्सएल लार्ज आउंदियां हुण मेरे लार्ज ना सर जांदे मेरे आउंदियां ने मेरे फ्रेंड बैठे उन्होंने पता मेरा की हाल है ठीक है बाकी कराना चाहिए जी पैसे खर्च हो जिंदगी ना होर कुछ नहीं करना बढ़िया 4 साल हो गए बढ़ जाओ एक डॉक्टर साहब ਜਿਹੜਾ ਸਨੋਰਿੰਗ ਹੈ ਕੱਲੀ ਵੇਟ ਕਰਕੇ ਹੁੰਦੀ ਹੈ ਨਾ ਕੋਈ ਟੌਂਸਲ ਵਗੈਰਾ ਦਾ ਵੀ नहीं ਜਿਹਦੇ ਤਾਂ ਅਸੀਂ ਓਵਰਵੇਟ ਨਹੀਂ ਹੈਗੇ ਉਹਨਾਂ ਦੇ ਤਾਂ ਏਅਰਵੇ ਬਲੌਕ ਹੋਣਗੇ ਟੌਂਸਿਲ ਵੀ ਹੋ ਸਕਦਾ ਹੈ ਆਪਣੇ ਯੂਲਾ ਵੀ ਹੋ ਸਕਦਾ ਨੱਕ ਦੀ ਹੱਡੀ ਵੀ ਡੇਢੀ ਹੋ ਸਕਦੀ ਹੈ ਦੈਟ ਇਜ਼ ਅ ਰੀਜ਼ਨ ਅਸੀਂ ਇਹਦੇ ਮੋਟਾਪੇ ਕਰਕੇ ਸਨੋਰਿੰਗ ਆਉਂਦੀ ਹੈ ਅਸੀਂ ਉਹ ਡਿਸਕਸ ਕਰ ਰਹੇ ਹਾਂ ਮੋਟਾਪੇ ਕਰਕੇ ਤਾਂ ਸਨੋਰਿੰਗ ਹਰ ਇੱਕ ਨੂੰ ਹੋ ਜਾਂਦੀ ਹੈ ਜੀ ਬਹੁਤ ਘੱਟ ਬੰਦੇ ਨੇ ਸਨੋਰਿੰਗ ਤੋਂ ਬਚਦੇ ਆ ਵੀ ਜੇ ਟੌਂਸਲ ਵੀ ਹੋਣ ਮੋਟਾਪਾ ਵੀ ਹੋਵੇ ਦੇਖੋ ਪਹਿਲਾਂ ਅਸੀਂ ਮੋਟਾਪੇ ਤੇ ਕਰਨਾ ਚਾਹੀਦਾ ਤੁਹਾਡਾ ਟੌਂਸਿਲ ਤਾਂ ਹਰ ਹੀ ਹੈ ਟੌਂਸਿਲ ਇੰਨੇ ਕੁ ਵੱਡੇ ਹੋ ਜਾਣ ਤੁਹਾਡਾ ਸਾਹ ਰੋਕਣ ਤਾਂ ਅਸੀਂ ਕੱਢਣ ਦੀ ਲੋੜ ਆ ਮੋਟਾਪਾ ਤਾਂ ਦੂਰ ਕਰਨਾ ਹੀ ਕਰਨਾ ਜੇ ਉਹਨਾਂ ਤੁਹਾਡੀ ਗੱਲ ਬਣ ਗਈ ਸੋ ਗੁੱਡ ਵੀ ਨਹੀਂ ਹੋਏ ਤਾਂ ਫਿਰ ਟੌਂਸਿਲ ਵੀ ਕਰਨੇ ਪੈਣਗੇ ਤੇ ਭਾਈ ਸਾਹਿਬ ਗੱਲ ਕਰ ਰਹੇ ਸੀ ਸਲੀਪ ਐਪਨੀਆ ਤੇ ਥੋੜਾ ਜਿਹਾ ਦੱਸੋ ਸਲੀਪ ਐਪਨੀਆ ਇਜ਼ ਵੈਰੀ ਸੀਰੀਅਸ ਪ੍ਰੋਬਲਮ ਇਹਨੂੰ ਸੀਰੀਅਸਲੀ ਲਓ ਬਿਕੋਜ਼ ਮਸ਼ੀਨ ਲਾ ਕੇ ਸੌਣੀ ਕੋਈ ਸੌਖੀ ਗੱਲ ਨਹੀਂ ਹੈ ਤੇ ਜਿੱਦਾਂ ਤੁਸੀਂ ਮਸ਼ੀਨ ਨਹੀਂ ਲਾਏ ਤੇ ਫਿਰ ਉਹ ਬੰਬ ਹੀ ਹੈ ਪਤਾ ਤੁਸੀਂ ਸਵੇਰ ਨੂੰ ਉੱਠੋਗੇ ਕਿ ਨਹੀਂ ਉੱਠੋਗੇ ਤੁਸੀਂ ਸੋਚਦੇ ਵੀ ਘਰਾੜੇ ਮਾਰੇ ਤੇ ਬੜੀ ਕੰਫਰਟੇਬਲ ਨੀਂਦ ਆਈ ਘੋੜੇ ਵੇਚ ਕੇ ਸੁੱਤਾ ਉਹ ਘੋੜੇ ਵੇਚ ਕੇ ਨਹੀਂ ਉਹ ਤੁਹਾਡੇ ਘੋੜੇ ਵਿਕ ਜਾਣੇ ਉਸ ਵੇਲੇ ਬਣਨਾ ਪਤਾ ਨਹੀਂ ਕੀ ਹੈ ਸੋ ਦਿਸ ਇਜ਼ ਅ ਵੈਰੀ ਰੌਂਗ ਨੋਸ਼ਨ ਵੀ ਸਨੋਰ ਵਾਲਾ ਬੰਦਾ ਬੜੀ ਚੰਗੀ ਨੀਂਦ ਸੋ ਰਿਹਾ ਜਿਹਨੇ ਸਨੋਰਿੰਗ ਆਉਂਦੀ ਜਦ ਤੱਕ ਤੁਸੀਂ ਸਰਜਰੀ ਨਹੀਂ ਕਰਾਉਂਦੇ ਆਪਣੇ ਸਲੀਪ ਸਟੱਡੀ ਕਰਾ ਲਓ ਆਪਣੇ ਡਾਕਟਰ ਤੋਂ ਜੇ ਤੁਹਾਨੂੰ ਸਲੀਪ ਐਪ ਦੀ ਬਾਈਪੈਪ ਦੀ ਲੋੜ ਹੈ ਜ਼ਰੂਰ ਲਵਾ ਲਓ ਕੀਪ ਯੋਰਸੈਲਫ ਸੇਫ ਜਦ ਤੱਕ ਤੁਸੀਂ ਸਰਜਰੀ ਨਹੀਂ ਕਰਦੇ ਇਟਸ ਅ ਵੈਰੀ ਵੈਰੀ ਕਾਮਨ ਪ੍ਰੋਬਲਮ ਐਂਡ ਅਸੀਂ ਬੀਇੰਗ ਸਾਡੀ ਨੇਚਰ ਹੀ ਇਹੋ ਜਿਹੀ ਆ ਉਹ ਬੜਾ ਸੁੱਤਾ ਘੋੜੇ ਵੇਚ ਕੇ ਸੁੱਤਾ ਬਟ ਦੈਟ ਇਜ਼ ਅ ਸੀਰੀਅਸ ਥਿੰਗ ਇੱਕ ਮਿੰਟ ਆ ਜਾਓ ਹਾਂਜੀ ਆਪਰੇਸ਼ਨ ਤੋਂ ਬਾਅਦ ਤੁਹਾਨੂੰ ਵਿਟਾਮਿਨਸ ਲੈਣੇ ਪੈਂਦੇ ਸੀ ਆਲ ਯੂਰ ਲਾਈਫ ਵਿਟਾਮਿਨ B12 ਲੈਣਾ ਪੈਣਾ ਵਿਟਾਮਿਨ D ਲੈਣਾ ਪੈਣਾ ਕੈਲਸ਼ੀਅਮ ਵੀ ਲੈਣਾ ਪੈਣਾ ਯੰਗ ਫੀਮੇਲਸ ਦੇ ਵਿੱਚ ਜਦੋਂ ਪੀਰੀਅਡਸ ਹੁੰਦੇ ਆ ਆਪਾਂ ਨੂੰ ਆਇਰਨ ਵੀ ਲੈਣਾ ਪੈਂਦਾ ਸੋ ਸਪਲੀਮੈਂਟਸ ਲੈਣੇ ਪੈਣੇ ਡਾਈਟ ਦੇ ਵਿੱਚ ਤੁਹਾਨੂੰ ਪ੍ਰੋਟੀਨ ਜ਼ਿਆਦਾ ਲੈਣੇ ਪੈਣੇ ਐਗ ਫਿਸ਼ ਚਿਕਨ ਜੇ ਤੁਸੀਂ ਨਹੀਂ ਖਾਂਦੇ ਫਿਰ ਟੋਫੂ ਹੋ ਗਿਆ ਦਾਲਾਂ ਹੋ ਗਈਆਂ सोया हो गया सारी चीज़ों से लेने पड़े यू हैव गुड डाइट आफ्टर द सर्जरी